ਡੋਗਰ ਦਾ ਘਰ ਹੈ ਜੀ, ਜੌਣਾ ਮੋੜ ਵਾਲਾ ਡੋਗਰ ਜਿਸ ਘਰ 'ਚ ਰਹਿੰਦਾ ਸੀ, ਇਹ ਵਾਲਾ ਉਸਦਾ ਮੇਨ ਗੇਟ ਹੈ ਜੀ। ਤੇ ਇਹ ਕਬਰ ਹੈ ਜਿਹੜੀ, ਇਹ ਡੋਗਰ ਦੀ ਕਬਰ ਹੈ ਉਸ ਤਾਂ ਦੋਸਤੋ ਇਹ ਉਹ ਖੂਹ ਹੈ ਜਿੱਥੇ ਜੌਣਾ ਮੋੜ ਅਤੇ ਡੋਗਰ ਦੀ ਝੜਪ ਹੁੰਦੀ ਹੈ, ਆਪਸ ਦੇ ਵਿੱਚ ਲੜਾਈ ਹੁੰਦੀ ਹੈ। ਤਾਂ ਦੋਸਤੋ ਆਹ ਤੁਸੀਂ ਦੇਖ ਸਕਦੇ ਹੋ, ਇਹ ਉਸ ਸਮੇਂ ਦੀ ਅਲਮਾਰੀ ਹੈ ਡੋਗਰ ਦੇ ਸਮੇਂ ਦੀ, ਜੋ ਡੋਗਰ ਨੇ ਆਪ ਬਣਵਾਈ ਹੋਏਗੀ। ਡੋਗਰ ਦਾ ਘਰ ਹੈ ਜੀ, ਜੌਣਾ ਮੋੜ ਵਾਲਾ ਡੋਗਰ ਜਿਸ ਘਰ 'ਚ ਰਹਿੰਦਾ ਸੀ, ਇਹ ਵਾਲਾ ਉਸਦਾ ਮੇਨ ਗੇਟ ਹੈ ਜੀ। ਅਤੇ ਆ ਜੋ ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਹਾਂ, ਅਤੇ ਇੱਥੋਂ ਦੀ ਸ਼ਾਇਦ ਅੰਦਰੋਂ ਬੰਦ ਹੈ ਜੀ, ਦੂਜੀ ਸਾਈਡ ਤੋਂ ਚੱਲਾਂਗੇ ਆਪਾਂ, ਇੱਧਰ ਦੀ ਚੱਲਦੇ ਹਾਂ। ਇਹ ਵਾਲਾ ਘਰ ਹੈ ਜੀ, ਅਤੇ ਵੈਸੇ ਇੱਥੇ ਹੁਣ ਹੋਰ ਫੈਮਿਲੀ ਰਹਿ ਰਹੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜੋ ਡੋਗਰ ਬਾਰੇ ਉਹ ਜਾਣਦੇ ਨੇ ਕੁਛ, ਕਿਉਂਕਿ ਦੋਸਤੋ ਇਹ ਪੁਰਾਣੀਆਂ ਜਿਹੜੀਆਂ ਚੀਜ਼ਾਂ ਨੇ, ਹੈ ਨਾ, ਇਹ ਬਿਰਕ ਹਾਊਸ ਹੈ ਜੀ, ਇਹ ਪਰਿਵਾਰ ਇੱਥੇ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ ਇੱਥੇ ਰਹਿੰਦੇ ਨੇ ਜੀ, ਇਹਨਾਂ ਦਾ ਪਰਿਵਾਰ ਰਹਿੰਦਾ, ਅਤੇ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਵੈਸੇ ਜੋ ਇਹ ਤੁਸੀਂ ਦੇਖ ਰਹੇ ਹੋ, ਇਹ ਵੈਸੇ ਤਾਂ ਹੁਣ ਢਾਹ ਕੇ ਚੇਂਜ ਕਰਤਾ ਅੰਕਲ ਜੀ, ਇਹ ਹੁਣ ਹਾਂ ਢਾਹ ਕੇ ਚੇਂਜ ਕਰਤਾ ਜੀ। ਅਤੇ ਆਹ ਤੁਹਾਨੂੰ ਮੈਂ ਇੱਕ ਝਾਤ ਮਰਵਾ ਦਿੰਦਾ, ਉਸ ਤੋਂ ਬਾਅਦ ਅੰਕਲ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਆਹ ਘਰ ਹੈ ਜੀ ਡੋਗਰ ਦਾ, ਜੋ ਪੁਰਾਣਾ ਘਰ ਸੀਗਾ। ਅਤੇ ਆਓ ਦੋਸਤੋ ਫਿਰ ਕਰਦੇ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਤੁਸੀਂ ਦੇਖ ਰਹੇ ਹੋ ਮਿਊਜ਼ੀਕਲ ਹੰਟਸ ਰੈਕਡ ਚੈਨਲ, ਅਤੇ ਮੈਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਹੰਟਰ। ਦੋਸਤੋ ਅੱਜ ਅਸੀਂ ਪਿੰਡ ਹਰਿਆਊ ਦੇ ਵਿੱਚ ਆਏ ਹੋਏ ਸੀ। ਹਰਿਆਊ ਜੋ ਡੋਗਰ ਦਾ ਜੱਦੀ ਪਿੰਡ ਸੀ, ਤਾਂ ਫਿਲਮਾਂ ਦੇ ਵਿੱਚ ਵੈਸੇ ਕਿਹਾ ਵੀ ਜਾਂਦਾ ਕਿ ਡਸਕਾ ਸੀ ਜਾਂ ਕੋਈ ਹੋਰ ਸੀ, ਤਾਂ ਉਹ ਸਭ ਝੂਠ ਹੈ। ਉਹਦਾ ਜਿਹੜਾ ਜੱਦੀ ਪਿੰਡ ਸੀ ਉਹ ਹਰਿਆਊ ਸੀ, ਕਿਉਂਕਿ ਅਸੀਂ ਉਸ ਦੇ ਜੱਦੀ ਘਰ ਦੇ ਵਿੱਚ ਖੜ੍ਹੇ ਹੋਏ ਹਾਂ। ਇਹ ਜੋ ਤੁਸੀਂ ਸਟਾਰਟਿੰਗ ਦੇ ਵਿੱਚ ਦੇਖਿਆ, ਮੈਂ ਤੁਹਾਨੂੰ ਦਿਖਾਇਆ ਸੀਗਾ, ਇਹ ਡੋਗਰ ਦਾ ਜੱਦੀ ਘਰ ਹੈ, ਇੱਥੇ ਡੋਗਰ ਦਾ ਘਰ ਸੀਗਾ, ਪਰ ਹੁਣ ਇਹ ਜਿਹੜਾ ਕਿਸੇ ਹੋਰ ਪਰਿਵਾਰ ਨੇ, ਅੰਕਲ ਹੋਰਾਂ ਨੇ ਖਰੀਦ ਲਿਆ, ਮੌਕੇ ਸਮੇਂ ਦੇ ਵਿੱਚ ਇਹ ਰਹਿ ਰਹੇ ਨੇ ਇੱਥੇ। ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਉਹਨਾਂ ਦੇ ਘਰ ਦੀਆਂ ਗੱਲਾਂ ਬਾਤਾਂ ਜਾਂ ਡੋਗਰ ਬਾਰੇ ਜਿੰਨਾ ਵੀ ਉਹ ਜਾਣਦੇ ਨੇ ਉਸ ਸਮੇਂ ਦੇ ਵਿੱਚ, ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ। ਤਾਂ ਸਭ ਤੋਂ ਨਾਮ ਕੀ ਹੈ ਜੀ ਤੁਹਾਡਾ? ਜਸਪਾਲ ਸਿੰਘ ਬਿਰਕ, ਸਨ ਆਫ ਸ਼ੇਰ ਸਿੰਘ ਬਿਰਕ। ਤਾਂ ਬਿਰਕ ਪਰਿਵਾਰ ਨਾਲ ਆਪਾਂ ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅੰਕਲ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਚੈਨਲ ਦੇ ਉੱਤੇ। ਬਹੁਤ ਬਹੁਤ ਸਵਾਗਤ। ਅੰਕਲ ਜੀ ਸਭ ਤੋਂ ਪਹਿਲੀ ਗੱਲ ਜਿਹੜੀ ਆਪਾਂ ਇਹੀ ਕਰਾਂਗੇ ਕਿ ਇਹ ਜਿਹੜਾ ਤੁਸੀਂ ਡੋਗਰ ਦੇ ਘਰ ਦੇ ਵਿੱਚ ਮੰਨ ਲਓ ਰਹਿ ਰਹੇ ਹੋ, ਤਾਂ ਇਹ ਤੁਸੀਂ ਕਦੋਂ ਲਿਆ ਸੀ, ਕਿਸ ਤੋਂ ਲਿਆ ਸੀ? ਅਸੀਂ 1992 'ਚ ਲਿਆ ਸੀ, ਇਹ ਮਲੂਕ ਸਿੰਘ ਮੱਟੂ ਤੋਂ ਲਿਆ ਸੀਗਾ ਜੀ। ਮਲੂਕ ਸਿੰਘ ਮੱਟੂ ਤੋਂ ਤੁਸੀਂ ਇਹ ਲਿਆ ਸੀ, ਪਰ ਉਹਨੇ ਕਿਸ ਤੋਂ ਲਿਆ ਸੀ, ਕੁਛ ਪਤਾ ਹੈ ਤੁਹਾਨੂੰ? ਉਹਨਾਂ ਨੇ ਲਿਆ ਸੀ ਸੂਬੇਦਾਰਾਂ ਤੋਂ। ਹਾਂਜੀ, ਜਦੋਂ ਜੇ ਗੱਲ ਕਰੀਏ ਆਪਾਂ ਉਸ ਸਮੇਂ ਦੀ, ਪਿੱਛੇ ਚਲੇ ਜਾਂਦੇ ਆਪਾਂ ਜਦੋਂ ਡੋਗਰ ਹੈਗਾ ਸੀ, ਤਾਂ ਉਹ ਡੋਗਰ ਦੇ ਪਰਿਵਾਰ ਤੋਂ ਇਹ ਜਗ੍ਹਾ ਕਿਹਨੇ ਲਈ ਸੀ ਜਾਂ ਵੈਸੇ ਹੀ ਕਬਜ਼ਾ ਕਰਿਆ? ਵੈਸੇ ਹੀ ਕਬਜ਼ਾ ਹੋਏ ਸੀ ਜੀ ਸਾਡੇ ਇੱਥੇ। ਹਾਂਜੀ ਹਾਂ, ਜਿਹੜੇ ਮੁਸਲਮਾਨ ਇੱਥੋਂ ਚਲੇ ਗਏ ਸੀਗੇ ਉਹਨਾਂ ਦੇ ਮਕਾਨਾਂ ਵਿੱਚ ਅਸੀਂ ਆ ਕੇ ਰਹਿਣ ਲੱਗ ਗਏ ਸੀ। ਜਦੋਂ ਤੁਸੀਂ ਮੰਨ ਲਓ ਇਸ ਪਿੰਡ ਦੇ ਵਿੱਚ ਆਉਂਦੇ ਹੋ, ਤਾਂ ਇਹ ਪਿੰਡ ਸੁੰਨਾ ਸੀ? ਸੁੰਨਾ ਸੀਗਾ ਜੀ, ਜਿੰਨੇ ਵੀ ਮੁਸਲਮਾਨ ਇੱਥੋਂ ਗਏ ਸੀ ਉਹਨਾਂ ਦੇ ਸਾਰੇ ਘਰ ਸੁੰਨੇ ਸੀ। ਚਾਨਕੀ ਚਲੇ ਗਏ ਸੀ? ਹਾਂ ਜੀ, ਚਾਨਕੀ ਉੱਧਰੋਂ ਸਾਡੇ ਲੋਕ ਆ ਗਏ ਪਾਕਿਸਤਾਨ 'ਚੋਂ, ਇੱਧਰੋਂ ਮੁਸਲਮਾਨ ਚਲੇ ਗਏ ਜਿਹੜੇ ਘਰ ਖਾਲੀ ਪਏ ਸੀ ਉਹਨਾਂ ਨੇ। ਹਾਂਜੀ, ਉਹ ਅਸੀਂ ਆ ਕੇ ਸਾਂਭਲੇ ਸਾਡੇ, ਉਹਨਾਂ ਨੇ ਸਾਂਭਲੇ ਉੱਧਰ ਜਾ ਕੇ। ਜੇ 1947 ਦੀ ਗੱਲ ਕਰੀਏ, ਤਾਂ ਤੁਸੀਂ ਇੱਥੇ 1947 'ਚ ਆਏ ਹੋ, 1947 ਦੇ ਵਿੱਚ ਉਹਨਾਂ ਦਾ ਪਰਿਵਾਰ ਵੀ ਉੱਥੇ ਚਲਿਆ ਗਿਆ ਸੀ ਪਾਕਿਸਤਾਨ? ਉਹਨਾਂ ਦਾ ਪਰਿਵਾਰ ਵੀ ਬਾਅਦ 'ਚ ਗਏ ਨੇ ਜੀ ਉਹ। ਹਾਂ, 47 'ਚ ਗਏ ਨੇ ਮਤਲਬ? 47 'ਚ ਜਦੋਂ ਉਹਨਾਂ ਦੀ ਮੌਤ ਹੁੰਦੀ ਹੈ ਉਦੋਂ ਨਹੀਂ ਜਾਂਦੇ? ਨਾ ਜੀ, ਜਿਉਂਦੇ ਗਏ ਜੀ ਸਾਰੇ ਪਰਿਵਾਰ। ਉਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਕੌਣ ਕੌਣ ਸੀ ਉਹਨਾਂ ਦੇ ਪਰਿਵਾਰ ਦੇ ਵਿੱਚ? ਉਹਨਾਂ ਦੇ ਪਰਿਵਾਰ 'ਚ ਮਾਤਾ ਅਤੇ ਉਹਨਾਂ ਦੀ ਲੜਕੀ ਸੀ ਜੀ, ਬਾਕੀ ਡੋਗਰ ਦੀ ਵਾਈਫ। ਹਾਂਜੀ, ਬਾਕੀ ਹੋਰ ਵੀ ਸਾਰੇ ਇੱਥੋਂ ਜਿੰਨੇ ਗਏ ਨੇ ਸਾਰੇ ਇਕੱਠੇ ਹੀ ਗਏ ਨੇ ਜੀ ਇਹ ਡੋਗਰ ਦਾ ਲਾਣਾ ਬਾਣਾ ਕਹਿ ਸਕਦੇ ਹਾਂ, ਅਤੇ ਉਹਦੀ ਬੇਟੀ ਅਤੇ ਉਹਦੀ ਵਾਈਫ। ਜੀ, ਅਤੇ ਇਹ ਜਿਹੜਾ ਡੋਗਰ ਦਾ ਮਤਲਬ ਹੁਣ ਪਰਿਵਾਰ ਦੇ ਵਿੱਚ ਜਿਹੜਾ ਉਹਨਾਂ ਦੀ ਪੀੜ੍ਹੀ ਦੀ ਗੱਲ ਕਰੀਏ ਤਾਂ ਉਹ ਕਿੱਥੇ ਕਿੱਥੇ ਰਹਿ ਰਹੀ ਹੈ? ਕੁਛ ਤਾਂ ਮਲੇਰਕੋਟਲੇ ਵੀ ਦੱਸਦੇ ਆ ਜੀ, ਅਤੇ ਪਾਕਿਸਤਾਨ 'ਚ ਅਤੇ ਅਮੈਰੀਕਾ ਮੁਲਕਾਂ 'ਚ ਵੀ ਸੈਟਲਮੈਂਟ ਹੋਏ। ਬੇਟਾ ਹੈਗਾ ਸੀ ਡੋਗਰ ਦੇ? ਜਾਂ ਜੀ ਬੇਟਾ ਨਹੀਂ ਸੁਣਿਆ, ਲੜਕੀ ਸੁਣੀ। ਯਾਨੀ ਜੋ ਇਹ ਡੋਗਰ ਦਾ ਅੱਗੇ ਪਰਿਵਾਰ ਚੱਲ ਰਿਹਾ, ਜਾਂ ਤਾਂ ਉਹਨਾਂ ਦੇ ਚਾਚੇ ਤਾਇਆਂ 'ਚੋਂ ਲਾ ਲਓ ਉਹ ਪੀੜ੍ਹੀ ਚੱਲ ਰਹੀ ਹੈ, ਜਾਂ ਫਿਰ ਉਹਨਾਂ ਦੀ ਬੇਟੀ ਦੀ ਵਧਾਈ ਹੋਈ ਪੀੜ੍ਹੀ ਚੱਲ ਰਹੀ? ਬੇਟੀ ਦੀ ਚੱਲਦੀ ਹੈ ਜੀ ਪੀੜ੍ਹੀ। ਜੀ ਠੀਕ ਹੈ। ਇਹ ਅੰਕਲ ਜੀ, ਜੇ ਆਪਾਂ ਘਰ ਦੀ ਗੱਲ ਕਰੀਏ, ਇਹ ਮਤਲਬ ਉਸ ਸਮੇਂ ਦੇ ਵਿੱਚ, ਪਹਿਲਾਂ ਤਾਂ ਹਾਂ ਪਹਿਲਾਂ ਆਪਾਂ ਇਹੀ ਗੱਲ ਕਰਦੇ ਹਾਂ ਵੀ ਉਸ ਸਮੇਂ ਦੇ ਵਿੱਚ ਕਹਿੰਦੇ ਵੀ ਡੋਗਰ ਕਾਫੀ ਵੱਡੀ ਪਦਵੀ ਦੱਸੀ ਜਾਂਦੀ, ਵੀ ਬਹੁਤ ਉਹ ਸੀਗਾ, ਉਹ ਗੱਲਬਾਤ ਕਿਵੇਂ ਸੀ? ਇਹ ਤਾਂ ਜੀ ਇੱਕ ਕੋਠੀ ਬਣੀ ਹੋਈ ਸੀ ਇੱਕ ਸਾਹਿਬ ਦੀ, ਉਸ ਟਾਈਮ ਬਹੁਤ ਵਧੀਆ ਜਗ੍ਹਾ ਬਣੀ ਹੋਈ ਸੀ। ਇਹ ਜਗ੍ਹਾ ਬਹੁਤ ਛੋਟੀ ਲੱਗ ਰਹੀ ਹੈ?
ਛੋਟੀ ਤਾਂ ਹੈਗੀ ਸੀ, ਜਗ੍ਹਾ ਸੋਹਣੀ ਬਣੀ ਹੋਈ ਸੀ ਜੀ। ਹਾਂਜੀ, ਬਹੁਤ ਸ਼ਾਨਦਾਰ ਜਗ੍ਹਾ ਬਣੀ ਹੋਈ ਸੀ। ਇਹ ਜੇ ਆਪਾਂ ਗੱਲ ਕਰੀਏ ਵੀ ਜਦੋਂ ਤੁਸੀਂ ਇਹ, ਤੁਸੀਂ ਆਪ ਢਾਇਆ ਸੀ ਜਦੋਂ ਲਿਆ? ਮੈਂ ਆਪ ਢਾਇਆ ਜੀ ਮਕਾਨ, ਡੋਗਰ ਦਾ ਆਪਦਾ ਬਣਾਇਆ, ਆਪਦਾ ਬਣਾਇਆ ਹੋਇਆ ਮਕਾਨ ਮੈਂ ਆਪ ਢਾਇਆ। ਨਿਉਵਾਂ ਕੱਢੀਆਂ ਨੀ, ਨਿਉਵਾਂ ਵਿੱਚੀ ਛੱਡਤੀ, ਉਸ ਤੋਂ ਉੱਪਰ ਢਾਏਗਾ। ਕਿਹੋ ਜਿਹਾ ਬਣਿਆ ਹੋਇਆ ਸੀ ਜਦੋਂ ਤੁਸੀਂ ਢਾਉਂਦੇ ਹੋ, ਮਤਲਬ ਕਿੱਥੇ ਤੱਕ ਪੋਰਸ਼ਨ ਸੀ ਅੱਗੇ ਕਿੱਥੇ ਤੱਕ? ਆ ਜਿੱਥੋਂ ਤੱਕ ਛਤਾ ਇਹ ਸਹੀ, ਇੰਨੀ ਜਗ੍ਹਾ ਬਣੀ ਹੋਈ ਸੀ, ਇੰਨੀ ਬਣੀ ਹੋਈ ਸੀ। ਕਿੰਨੇ ਕਮਰੇ ਕੀ ਕੁਛ ਸੀਗਾ ਬਣਿਆ ਹੋਇਆ? ਉਹ ਕਮਰੇ ਸੀ, ਮਗਰ ਅੱਗੇ ਇੱਕ ਬਰਾਂਡਾ ਸੀ, ਵਿੱਚ ਹੀ ਬੈਠਕ ਸੀ। ਮਤਲਬ ਆਹ ਬਰਾਂਡਾ ਬਣਿਆ ਹੋਇਆ ਸੀ, ਆਹ ਬੈਠਕ ਸੀ, ਪਿੱਛੇ ਦੋ ਕਮਰੇ, ਰਸੋਈ ਤਾਂ ਬਾਅਦ ਚ ਬਣੀ ਹੋਈ ਸੀ ਉਹ ਪਰਲੀ ਸਾਈਡ। ਠੀਕ ਹੈ ਜੀ, ਤੇ ਇੱਧਰ ਗੇਟ ਦੇ ਉੱਤੇ ਕੁਛ ਬਣਿਆ ਸੀਗਾ ਜਿਵੇਂ? ਗੱਲ ਬਣੀ ਹੋਈ ਸੀ ਗੇਟ ਦੇ ਉੱਪਰ ਸਾਹਮਣੇ। ਹਾਂਜੀ, ਗੋਲ ਗੇਟ ਸੀਗਾ, ਮੂੰਹ ਸੀਗਾ, ਜੋੜੀ ਬਣੀ ਹੋਈ ਸੀ, ਗੋਲ ਥੰਮ ਲੱਗੇ ਹੋਏ ਸੀ ਵਿੱਚ, ਟੈਣਾ ਪਈਆਂ ਹੋਈਆਂ, ਛੋਟੀ ਇੱਟ ਲੱਗੀ ਮਸੂਰੀ, ਉੱਥੇ ਕਤਲ ਕੀਤਾ ਗਿਆ ਸੀ ਜੀ ਇਹ। ਇਹ ਸਾਨੂੰ ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਦੱਸੋਗੇ, ਮੰਨ ਲਓ ਡੋਗਰ, ਕਿਉਂਕਿ ਤੁਸੀਂ ਤਾਂ ਸੁਣੀਆਂ ਹੋਣੀਆਂ ਇਸ ਪਿੰਡ ਦੀਆਂ ਗੱਲਾਂ ਨੇਗੀਆਂ, ਮੰਨ ਲਓ ਜਿਉਣਾ ਮੜ ਆਉਂਦਾ ਹੈ, ਕਿੱਥੇ ਲੜਾਈ ਹੁੰਦੀ ਹੈ ਉਹਨਾਂ ਦੀ, ਕਿੱਥੇ ਸਾਰੀ ਸਮਾਧ ਵਗੈਰਾ, ਕਿੱਥੇ ਸਾਰੀ ਗੱਲਬਾਤ? ਇਹਨੂੰ ਬੁਲਾਇਆ ਗਿਆ ਸੀ ਜੀ ਉੱਥੇ ਡਸਕੇ ਵਾਲੇ ਠੱਡੇ 'ਤੇ, ਡੋਗਰ ਨੂੰ ਕੌਣ ਬੁਲਾ ਕੇ ਲਿਆ ਸੀ? ਸੁਨਿਆਹੀ ਭੇਜਿਆ ਸੀ ਕੋਈ ਉਹਨਾਂ ਨੇ, ਇਹ ਚਲਾ ਗਿਆ ਉੱਥੇ, ਹੰਕਾਰਿਆ ਹੋਇਆ ਸੀ ਪੂਰਾ। ਜਦੋਂ ਗਿਆ ਉਹਦੇ ਨਾਲ ਚਤਰਾ ਸੀ, ਇੱਕ ਚਤਰੇ ਨਾਂ ਦਾ ਮਜ਼ਬੀ ਸਿੰਘ ਸੀ, ਆਪਾਂ ਮਜ਼ਬੀ ਸਿੰਘ ਸੀਗਾ ਉਹ ਨਾਲ ਸੀਗਾ, ਅਤੇ ਉਹਨੇ ਮਾਰਿਆ ਸੀ, ਇਹਨਾਂ ਦੋਨਾਂ ਦਾ ਜੱਫਾ ਪੈ ਗਿਆ। ਇਹ ਤਗੜਾ ਸੀ, ਇਹਨੇ ਮਜੋਣੇ ਮੋੜ ਨੂੰ ਢਾਲਿਆ, ਫਿਰ ਉਹਨੇ ਕਿਹਾ ਵੀ ਤੂੰ ਬਾਅਦ ਮਾਰੇਗਾ, ਫਿਰ ਉਹਨੇ ਮਾਰਿਆ ਜੀ ਇਹਨੂੰ। ਅਤੇ ਉਹਨਾਂ ਦੀ ਕਬਰ, ਕੋਈ ਕਹਿੰਦੇ ਵੀ ਇੱਥੇ, ਮੈਂ ਸੁਣਿਆ ਵੀ ਕੁੱਤੇ ਦੀ ਕਬਰ ਵੀ ਬਣੀ ਹੋਈ ਹੈ, ਜਾਂ ਉਹਦੇ ਨਾਲ ਜਿਹੜੀ ਘੋੜੀ ਸੀ ਉਹਦੀ ਕਬਰ ਵਗੈਰਾ ਕੋਈ ਬਣੀ ਹੋਈ ਜਗ੍ਹਾ? ਕਬਰ ਬਣੀ ਹੋਈ ਹੈ ਜੀ, ਪਤਾ ਨਹੀਂ ਕਿਹਦੀ ਬਣੀ ਹੋਈ ਹੈ, ਮੇਰੇ ਹਿਸਾਬ ਨਾਲ ਡੋਗਰ ਦੀ ਬਣੀ ਹੋਈ, ਕੁੱਤੇ ਦੀ ਵੀ ਬਣਾਈ ਸੀ, ਬਿੱਲੇ ਦੀ ਬਣਾਈ ਸੀ, ਬਲਕਿ ਡੰਗਰਾਂ ਨੇ ਢਾਤੀਆਂ, ਉੱਥੇ ਗੌਰ ਨਹੀਂ ਸੇਵਾ ਆਉਣੀ ਸੀ ਹੈਗੀ। ਹਾਂਜੀ, ਉਹ ਅੱਛਾ, ਉਹਨਾਂ ਦੀ ਜਿਹੜੀ ਕਬਰ ਬਣੀ ਹੋਈ ਆ, ਉੱਥੇ ਕੋਈ ਗੱਲਬਾਤ ਹੈਗੀ ਆ ਜਾਂ ਵੈਸੀ ਕਬਰ ਇੱਟਾਂ ਚਿਣਤੀਆਂ ਸੀ ਜਾਂ? ਵੇਖੇ ਜੀ, ਜਦੋਂ ਇਹ ਮੁਸਲਮਾਨ ਨੇ ਜੀ ਇਹ ਦੱਬਦੇ ਨਹੀਂ, ਉਹ ਦੱਬਣ ਤੋਂ ਬਾਅਦ ਉੱਤੇ ਇੱਟਾਂ ਲਾ, ਯਾਨੀ ਜਿੱਥੇ ਕਬਰ ਬਣਾ, ਯਾਨੀ ਜਿੱਥੇ ਕਬਰ ਬਣਾਈ ਹੋਈ ਵੈਸੀ ਨਹੀਂ ਬਣਾਈ, ਉੱਥੇ ਦੱਬਿਆ ਸੀਗਾ ਵਾਕਈ, ਉਹਦੀ ਕਬਰ ਬਣੀ ਹੋਈ ਹੈ। ਇਹ ਕਿਹੜੇ ਪਾਸੇ ਜੇ ਬਣੀ ਹੋਈ ਹੈ ਜੀ? ਇਹ ਜਦੋਂ ਆਪਾਂ ਫਤਿਹਗੜ੍ਹ ਨੂੰ ਜਾਂਦੇ ਹਾਂ ਹਰਿਓ ਤੋਂ, ਉੱਥੇ ਬਾਣਾ ਹੈ, ਬਾਣਾ ਦੇ ਵਿੱਚ ਇੱਧਰਲੀ ਸੜਕ ਦੇ ਹੇਠਲੇ ਪਾਸੇ ਬਣੀ ਹੋਈ। ਤਾਂ ਦੋਸਤੋ, ਜੱਦੀ ਘਰ ਦੇ ਵਿੱਚ ਬਿਰਕ ਸਾਹਿਬ ਰਹਿ ਰਹੇ ਨੇ, ਬਿਰਕ ਫੈਮਿਲੀ ਰਹਿ ਰਹੀ ਹੈ, ਇਹ ਉਹਨਾਂ ਨੇ ਬਾਅਦ 'ਚੋਂ ਖਰੀਦਿਆ ਸੀਗਾ, ਪਰ ਜਦੋਂ ਇਸ ਪਿੰਡ 'ਚ ਆਉਂਦੇ ਨੇ 1947 ਦੇ ਵਿੱਚ, ਹਾਂਜੀ 1947 ਦੀਆਂ ਜਦੋਂ ਵੰਡਾਂ ਪੈਂਦੀਆਂ ਨੇ, ਤਾਂ ਇੱਧਰੋਂ ਜਿਹੜੇ ਮੁਸਲਮਾਨ ਸੀ ਉਹ ਪਾਕਿਸਤਾਨ ਨੂੰ ਜਾਂਦੇ ਨੇ, ਪਾਕਿਸਤਾਨ 'ਚੋਂ ਜਿਹੜੇ ਸਾਡਾ ਸਿੱਖ ਭਾਈਚਾਰਾ ਸੀ ਉਹ ਇੱਧਰ ਨੂੰ ਆਉਂਦਾ, ਤਾਂ ਇਹ ਪਿੰਡ ਸੀਗਾ ਜਿਹੜਾ, ਇਹ ਮੁਸਲਮਾਨਾਂ ਦਾ, ਕਿੰਨੇ ਕੁ ਘਰ ਸੀਗੇ ਜੀ ਮੁਸਲਮਾਨਾਂ ਦੇ? ਹੋਊਗਾ ਜੀ 150-200 ਘਰ। ਇੱਥੇ ਆਪਣਾ ਜਾਤੀ ਸੀ, ਮਲਵਈ ਜਾਤੀ, ਸੰਧੂ ਸਨ, ਆਲੂ ਵਾਲੀਏ ਸਹੀ ਸੀ, ਰਮਦਾਸ ਸੀ, ਇਹ ਮਜ਼ਬੀ ਸਿੰਘ ਸਾਰੇ ਵੱਸਦੇ ਸੀ ਜੀ। ਜਦੋਂ ਅੰਕਲ ਹੋਰੀ ਇੱਥੇ ਆਉਂਦੇ ਨੇ, ਤਾਂ ਇਹ ਜਿਹੜਾ ਮੁਸਲਮਾਨਾਂ ਦੇ ਘਰ ਸੀ, ਤਾਂ ਇਹਨਾਂ ਨੂੰ ਖਾਲੀ ਮਿਲਦੇ ਨੇ, ਇਹਨਾਂ ਨੇ ਆ ਕੇ ਇੱਥੇ ਕਬਜ਼ਾ ਕੀਤਾ ਸੀ, ਮਤਲਬ ਇੱਥੇ ਰਹਿਣ ਲੱਗ ਗਏ, ਪਰ ਉਸ ਤੋਂ ਬਾਅਦ ਇਹ ਜਿਹੜਾ ਇਹ ਕਿਸੇ ਤੋਂ ਇਹਨਾਂ ਨੇ ਮੁੱਲ ਲਿਆ, ਜੋ ਤੁਹਾਨੂੰ ਪਹਿਲਾਂ ਦੱਸ ਵੀ ਚੁੱਕੇ ਹਾਂ। ਤਾਂ ਦੋਸਤੋ, ਇਹ ਸੀ ਸਾਰੀ ਹਵੇਲੀ, ਮੈਂ ਇੱਕ ਵਾਰੀ ਦੁਬਾਰੇ ਤੁਹਾਨੂੰ ਝਾਤ ਮਰਵਾ ਦੂੰਗਾ, ਜਿਹੜੀ ਡੋਗਰ ਦੀ, ਕਹਿੰਦੇ ਵੀ ਬਣੀ ਬਹੁਤ ਸੋਹਣੀ ਹੋਈ ਸੀ, ਛੋਟੀਆਂ ਇੱਟਾਂ ਦੀ, ਮਸ਼ਹੂਰੀ ਇੱਟਾਂ ਦੀ ਬਣੀ ਹੋਈ ਸੀ, ਅਤੇ ਡਿਜ਼ਾਇਨ ਡਿਜ਼ੂਨ ਪਾ ਕੇ ਜਿਵੇਂ ਪੁਰਾਣੇ ਹਿਸਾਬ ਦੇ ਨਾਲ ਬਣੀ ਹੋਈ ਸੀ। ਅੰਕਲ ਜੀ, ਜਿਹੜੇ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ, ਉਹਨਾਂ ਸਮਿਆਂ ਦੇ ਵਿੱਚ ਕੀ ਲੱਗਦਾ ਵੀ ਪਿੰਡ ਦੇ ਵਿੱਚ ਇੱਕੋ ਹੀ ਹਵੇਲੀ ਹੋਊਗੀ ਇਹ? ਹਾਂਜੀ, ਬਹੁਤ ਚੜ੍ਹਾਈ ਸੀ ਜੀ ਇਸ ਬੰਦੇ ਦੀ, ਸੋਹਣੀ ਜਗ੍ਹਾ ਬਣੀ ਹੋਈ ਸੀ, ਅਤੇ 7-8 ਪਿੰਡਾਂ ਦੇ ਰਾਜ ਸੀਗਾ ਇਸ ਬੰਦੇ ਦਾ, ਡੋਗਰ ਦਾ, ਅਤੇ 7-8 ਪਿੰਡਾਂ ਤੋਂ ਇਹ ਲੈਂਦਾ ਸੀ ਆਪਣਾ ਜ਼ਮੀਨ ਦਾ ਮੁਆਵਜ਼ਾ। ਹਾਂਜੀ, ਇਹਨਾਂ ਦਾ ਕਹਿੰਦੇ ਵੀ ਜਿੱਥੇ ਇਹ ਬੈਠਕ ਲਾਉਂਦਾ ਸੀ ਜਾਂ ਇਹਦਾ ਉਹ ਸੀਗਾ, ਮਤਲਬ ਦਫ਼ਤਰ ਕਹਿ ਦਈਏ ਜਾਂ, ਉਹ ਕਿੱਥੇ ਸੀ? ਸੰਗਤਪੁਰੇ ਸੀਗਾ ਜੀ ਦਫ਼ਤਰ ਇਹਨਾਂ ਦਾ। ਹਾਂਜੀ, ਉੱਥੇ ਸਾਰੇ ਜਾ ਕੇ ਆਪਦਾ ਜਿਹੜਾ ਜ਼ਮੀਨ ਦਾ ਬਣਦਾ ਹਿੱਸਾ ਸੀ, ਹਾਂਜੀ ਇਹ ਉੱਥੇ ਜਾ ਕੇ ਦਿੰਦੇ ਸੀ, ਯਾਨੀ ਉਸ ਸਮੇਂ ਦਾ ਧਰਨਾਟ ਬੰਦਾ ਕਹਿ ਸਕਦਾ? ਧਰਨਾਟ ਜੀ, ਪੂਰਾ ਵੱਡਾ ਧਰਨਾਟ ਸੀਗਾ ਜੀ, ਸਾਰੇ ਏਰੀਏ 'ਚ ਇਸ ਦੀ ਚੱਲਦੀ ਸੀ। ਬਲਾਡੇ ਪੁਲਿਸ ਨਾਲ ਕਿਵੇਂ ਲਿੰਕ ਸੀ, ਕੀ ਗੱਲਬਾਤ ਸੀ ਉਹ? ਕਿਉਂਕਿ ਬੰਦਾ ਸੀਗਾ ਜੀ, ਫਿਰ ਉਹਦੇ ਲਿੰਕ ਸੀਗੇ, ਅਤੇ ਉਹ ਲਿੰਕਾਂ ਦੇ ਹਿਸਾਬ ਨਾਲ ਹੀ ਜੋ ਕੰਮ ਹੋਇਆ ਇਹਨਾਂ ਨੂੰ। ਜਦੋਂ ਕਿਸ਼ਨਾ ਇੱਥੇ ਆਉਂਦਾ, ਤਾਂ ਇਹ ਗਹਿਣਿਆਂ ਦੇ ਉੱਤੇ ਵੀ ਬੇਈਮਾਨਾ ਹੁੰਦਾ ਇਹਨਾਂ ਦਾ ਉਦੋਂ? ਹਾਂਜੀ, ਕਿਸੇ ਚੀਜ਼ 'ਤੇ ਬੇਈਮਾਨਾ ਹੋ ਜਾਂਦਾ ਹੈ, ਅਤੇ ਦਾਰੂ ਦੂਰੂ ਪੀਤੀ ਪਿਆਈ ਹੈ ਇਹਨੇ, ਉਹਨਾਂ ਨੂੰ ਪਿਆ ਕੇ ਫਿਰ ਬੇਈਮਾਨਾ ਹੋ ਜਾਂਦਾ, ਪੁਲਿਸ ਨੂੰ ਬੁਲਾ ਲੈਂਦਾ, ਫੜਾਏ ਜਾਂਦੇ ਨੇ ਜੀ। ਤਾਂ ਬਾਕੀ ਦੋਸਤੋ, ਆਪਾਂ ਚੱਲਦੇ ਹਾਂ ਸਮਾਧ ਦੇ ਉੱਤੇ। ਇਹ ਘਰ ਬਾਰ ਹੈ ਜੋ ਡੋਗਰ ਦਾ ਜੱਦੀ ਘਰ ਹੈ, ਕੁਛ ਨਾ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਦਰਸਾਇਆ ਜਾਂਦਾ ਹੈ ਕਿ ਡਸਕਾ ਹੈ ਜੀ, ਹੈ ਨਾ, ਦੱਸਿਆ ਜਾਂਦਾ ਨਾ? ਹਾਂਜੀ,
ਗਾਉਣ ਵਾਲੇ ਤਾਂ ਸਾਰੇ ਡਸਕ ਹੀ ਕਹਿੰਦੇ ਨੇ ਹੈਗਾ ਹਰਿਆਊ ਦਾ ਜੀ ਇਹ ਬਿਲਕੁਲ ਹਰਿਆਊ ਦਾ ਜੀ ਕਿਉਂਕਿ ਅਸੀਂ ਡੋਗਰ ਦੇ ਜੱਦੀ ਪਿੰਡ ਹਰਿਆਊ ਦੇ ਵਿੱਚ ਖੜੇ ਹਾਂ ਅਤੇ ਉਸ ਦੇ ਜੱਦੀ ਘਰ ਦੇ ਵਿੱਚ ਖੜੇ ਹਾਂ ਜੋ ਹਰਿਆਊ ਦੇ ਵਿੱਚ ਹੀ ਹੈ ਤਾਂ ਦੋਸਤੋ ਕਈ ਝੂਠ ਵੀ ਦਿਖਾਇਆ ਜਾਂਦਾ ਕਿਉਂਕਿ ਜੋ ਪੁਰਾਣੇ ਚੀਜ਼ਾਂ ਹੁੰਦੀਆਂ ਨੇ ਉਹਨਾਂ 'ਚ ਨਾ ਫੇਰ ਬਦਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਅੱਜ ਜੋ ਅਸਲੀਅਤ ਇਹ ਹੈ ਕਿ ਡੋਗਰ ਦਾ ਜਿਹੜਾ ਜੱਦੀ ਪਿੰਡ ਸੀਗਾ ਉਹ ਹਰਿਆਊ ਸੀ ਹਰਿਆਊ ਦੇ ਵਿੱਚ ਇੱਕ ਘਰ ਹੈਗਾ ਇਹ ਉਸਦਾ ਜੱਦੀ ਘਰ ਹੈ ਜੋ ਅੰਕਲ ਬਿਰਕ ਫੈਮਿਲੀ ਜਿੱਥੇ ਰਹਿ ਰਹੀ ਹੈ ਕਿਉਂਕਿ ਇਹਨਾਂ ਨੇ ਡੰਗਰ ਪਸ਼ੂ ਇੱਥੇ ਰੱਖੇ ਹੋਏ ਨੇ ਤਾਂ ਇੱਕ ਵਾਰੀ ਮੈਂ ਫੇਰ ਤੋਂ ਦਿਖਾ ਦੇਣਾ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਜੋ ਕਬਰ ਬਣੀ ਹੋਈ ਸੀ ਤਾਂ ਦੋਸਤੋ ਆਹ ਤੁਸੀਂ ਦੇਖ ਸਕਦੇ ਹੋ ਇਹ ਉਸ ਸਮੇਂ ਦੀ ਅਲਮਾਰੀ ਹੈ ਡੋਗਰ ਦੇ ਸਮੇਂ ਦੀ ਜੋ ਡੋਗਰ ਨੇ ਆਪ ਬਣਵਾਈ ਹੋਏਗੀ ਬਸ ਇੱਕੋ ਇੱਕ ਨਿਸ਼ਾਨੀ ਰਹੇਗੀ ਜੀ ਇਹ ਅਲਮਾਰੀ ਉੱਪਰੋਂ ਵੀ ਦਿਖਾ ਦਿੰਦੇ ਹਾਂ ਇਹ ਇੱਦਾਂ ਬਣੀ ਹੋਈ ਹੈ ਜੀ ਉੱਪਰੋਂ ਆਹ ਚੀਜ਼ ਹੈ ਜਿਹੜੀ ਬਣੀ ਹੋਈ ਹੈ ਇਹ ਉਸ ਸਮੇਂ ਦੀ ਹੈ ਜੀ ਜਦੋਂ ਡੋਗਰ ਨੇ ਜੋ ਆਪਾਂ ਕਹਿ ਦਈਏ ਵੀ ਡੋਗਰ ਨੇ ਆਪਦੇ ਹੱਥੀਂ ਬਣਵਾਈ ਹੋਈ ਹੈ ਇਹ ਅਲਮਾਰੀ ਉਸ ਸਮੇਂ ਦੀ ਤਾਂ ਦੋਸਤੋ ਪਹੁੰਚੇ ਹਾਂ ਅਸੀਂ ਜਿੱਥੇ ਕਬਰ ਬਣੀ ਹੋਈ ਹੈ ਡੋਗਰ ਦੀ ਵੈਸੇ ਤਾਂ ਕਾਫੀ ਇਹ ਜੰਗਲੀ ਸੀਗਾ ਤਾਂ ਦੋਸਤੋ ਉਸ ਸਮੇਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਕਿ ਜਿਵੇਂ ਜਿਵੇਂ ਹੁੰਦੇ ਸੀਗੇ ਡਾਕੂ ਕਹਿ ਦਈਏ ਜਾਂ ਉਸ ਸਮੇਂ ਦੇ ਜੋ ਲੁਟੇਰੇ ਕਹਿ ਦਈਏ ਉਹਨਾਂ ਨੂੰ ਪਨਾਹ ਮਿਲ ਜਾਂਦੀ ਸੀ ਕਿਉਂਕਿ ਜੰਗਲ ਏਰੀਆ ਜ਼ਿਆਦਾ ਹੁੰਦਾ ਸੀ ਅਤੇ ਇਹ ਵੀ ਠੀਕ ਉਸੇ ਤਰ੍ਹਾਂ ਹੀ ਬਣ ਜਿਹੇ ਬਣੇ ਹੋਏ ਨੇ ਵੈਸੇ ਤਾਂ ਬਹੁਤ ਉਸ ਸਮੇਂ ਤੋਂ ਹੁਣ ਤੱਕ ਬਹੁਤ ਚੇਂਜ ਹੋ ਚੁੱਕੇ ਨੇ ਪਰ ਫਿਰ ਵੀ ਤੁਹਾਨੂੰ ਦਿਖਾਉਂਦੇ ਹਾਂ ਆ ਜੋ ਇੱਧਰ ਜਿਹੜੀ ਡੋਗਰ ਦੀ ਕਬਰ ਬਣੀ ਹੋਈ ਆ ਉਹ ਵੀ ਦਿਖਾਉਂਦੇ ਹਾਂ ਤੁਹਾਨੂੰ ਅਤੇ ਵੈਸੇ ਇਹ ਏਰੀਆ ਸੀਗਾ ਉਹ ਜਿੱਥੇ ਕਬਰਾਂ ਉਸ ਸਮੇਂ ਦੀਆਂ ਬਣਦੀਆਂ ਸੀਗੀਆਂ ਅਤੇ ਆਹ ਇੱਧਰ ਵੈਸੇ ਤਾਂ ਹੁਣ ਢਾਹ ਢੂਹ ਦਿੱਤੀਆਂ ਗਈਆਂ ਅਤੇ ਅੰਕਲ ਤੋਂ ਪੁੱਛ ਲੈਂਦੇ ਆਪਾਂ ਕਿਹਾ ਜਾ ਰਿਹਾ ਅੰਕਲ ਜੀ ਦੱਸ ਰਹੇ ਨੇ ਕਿ ਇਹ ਕਬਰ ਹੈ ਜਿਹੜੀ ਇਹ ਡੋਗਰ ਦੀ ਕਬਰ ਸੀ ਉਸ ਸਮੇਂ ਦੀ ਕਾਫੀ ਉੱਚੀ ਬਣਾਈ ਹੋਈ ਸੀ ਪਰ ਹੁਣ ਹਾਲਾਤਾਂ ਦੇ ਹਿਸਾਬ ਨਾਲ ਮੌਕੇ ਦੇ ਹਿਸਾਬ ਨਾਲ ਇਹ ਢਹਿ ਗਈ ਆ ਦੇਖੋ ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ ਕੈਮਰਾਮੈਨ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਨਜ਼ਦੀਕ ਹੋ ਕੇ ਆਹ ਇੱਟਾਂ ਦਿਖਾਉਣ ਜੋ ਮਸ਼ਹੂਰੀ ਇੱਟਾਂ ਲੱਗੀਆਂ ਹੋਈਆਂ ਨੇ ਤਾਂ ਇਹ ਵਾਲੀਆਂ ਮਸ਼ਹੂਰੀ ਇੱਟਾਂ ਲੱਗੀਆਂ ਹੋਈਆਂ ਨੇ ਜੀ ਆਹ ਦੇਖੋ ਪੁਰਾਣੇ ਸਮੇਂ ਵਾਲੀਆਂ ਇੱਟਾਂ ਇਹ ਵਾਲੀਆਂ ਇੱਟਾਂ ਲੱਗੀਆਂ ਹੁੰਦੀਆਂ ਸੀ ਉਸ ਸਮੇਂ ਦੇ ਵਿੱਚ ਅਤੇ ਇਹ ਕਬਰ ਹੈ ਜਿਹੜੀ ਇਹ ਡੋਗਰ ਦੀ ਕਬਰ ਹੈ ਉਸ ਸਮੇਂ ਦੇ ਵਿੱਚ ਕਿਉਂਕਿ ਜਿਹੜਾ ਜਿਹੜਾ ਡੋਗਰ ਸੀਗਾ ਉਹ ਚੌਧਰੀ ਸੀ ਮੁਸਲਮਾਨ ਸੀ ਅਤੇ ਉਸ ਸਮੇਂ ਦੇ ਵਿੱਚ ਇਹ ਕਬਰ ਬਣਾਈ ਗਈ ਸੀ ਡੋਗਰ ਦੀ ਇੱਥੇ ਦਫਨਾਇਆ ਗਿਆ ਸੀ ਡੋਗਰ ਨੂੰ ਕਿਉਂਕਿ ਜਿਹੜਾ ਮੁਸਲਮਾਨ ਧਰਮ ਹੈ ਉਹ ਦਫਨਾਉਣ ਦੀ ਪ੍ਰਥਾ ਉਹਨਾਂ ਦੇ ਵਿੱਚ ਅਤੇ ਇੱਥੇ ਦਫਨਾਇਆ ਗਿਆ ਸੀ ਇਹ ਉੱਪਰ ਕਬਰ ਬਣਾਈ ਗਈ ਸੀ ਪਹਿਲਾਂ ਵਧੀਆ ਅੱਛਾ ਪਹਿਲਾਂ ਵਧੀਆ ਕਬਰ ਬਣੀ ਹੋਈ ਸੀ ਜੀ ਇਹ ਪਹਿਲਾਂ ਬਹੁਤ ਵਧੀਆ ਸੀ ਕਬਰ ਜੀ ਹਾਂ ਅਤੇ ਉਹਦੀ ਇੱਕ ਹੋਰ ਘੋੜੇ ਦੀ ਕੁੱਤੇ ਦੀ ਅਤੇ ਬਿੱਲੀ ਦੀ ਕਬਰ ਉਹ ਸਭ ਟੈਟ ਹੋ ਗਈਆਂ ਜੀ ਹੁਣ ਨਵੇਂ ਸਿਰੇ ਮਿੱਟੀ ਭੇੜੇ ਭੀ ਪਹਿਲਾਂ ਘੋੜੇ ਦੀ ਵੀ ਤੀ ਜੀ ਕੁੱਤੇ ਦੀ ਵੀ ਤੀ ਬਿੱਲੇ ਦੀ ਵੀ ਤੀ ਹਾਂ ਸਾਰੀਆਂ ਕਬਰਾਂ 'ਤੇ ਆ ਜੀ ਇਹ ਕਬਰ ਡੋਗਰ ਦੀ ਹੈ ਇਹ ਡੋਗਰ ਦੀ ਹੈ ਜੀ ਇਹ ਵੀ ਬਿਲਕੁਲ ਹੀ ਢਾਹ ਢੂਹ ਦਿੱਤੀ ਗਈ ਹੈ ਹੈ ਨਾ ਉਹ ਕਰ ਦਿੱਤਾ ਗਿਆ ਹਾਂ ਜੀ ਕਿੰਨੇ ਕੁ ਲੋਕ ਇੱਥੇ ਆਉਂਦੇ ਨੇ ਜੀ ਵੈਸੇ ਦੇਖਣ ਕਬਰ ਬਹੁਤ ਲੋਕ ਆਉਂਦੇ ਨੇ ਜੀ ਇੱਥੇ ਦੇਖਣ ਕਬਰ ਤਾਂ ਦੋਸਤੋ ਇਹ ਉਹ ਖੂਹ ਹੈ ਜਿੱਥੇ ਜਿਉਣਾ ਮੌੜ ਅਤੇ ਡੋਗਰ ਦੀ ਝੜੰਪ ਹੁੰਦੀ ਹੈ ਆਪਸ ਦੇ ਵਿੱਚ ਲੜਾਈ ਹੁੰਦੀ ਹੈ ਅਤੇ ਇੱਥੇ ਕਹਿੰਦੇ ਵੀ ਦੱਸਿਆ ਜਾਂਦਾ ਵੀ ਇਸ ਖੂਹ ਦੇ ਉੱਤੇ ਡੋਗਰ ਨੇ ਡੋਗਰ ਦੇ ਦਾ ਸਿਰ ਲਾ ਕੇ ਜਿਉਣੇ ਮੌੜ ਨੇ ਥੱਲੇ ਸਾਈਡ 'ਤੇ ਰੱਖ ਦਿੱਤਾ ਸੀਗਾ ਅਤੇ ਇਸ ਇੱਥੇ ਬਾਰੇ ਕਾਫੀ ਕੁਛ ਗੱਲਾਂ ਨੇਗੀਆਂ ਬਾਕੀ ਦੋਸਤੋ ਇਹ ਉਹ ਖੂਹ ਹੈ ਇਹ ਕੂਈ ਹੈ ਪੁਰਾਣੇ ਸਮੇਂ ਦੀ ਕੂਈ ਆ ਹੁਣ ਤਾਂ ਇਸ ਨੂੰ ਜਿੰਦਾ ਵੀ ਲਾ ਦਿੱਤਾ ਗਿਆ ਤੁਸੀਂ ਦੇਖ ਸਕਦੇ ਹੋ ਜਿੰਦਾ ਲੱਗ ਰਿਹਾ ਇਹ ਉਹ ਕੂਈ ਹੈ ਅਤੇ ਬਾਕੀ ਭੀਮ ਜੀ ਨੇ ਪੰਜਾਬ ਦੇ ਬੜੇ ਉੱਗੇ ਕਵਿਸਰ ਭੀਮ ਜੀ ਮੌੜਾਂ ਵਾਲੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਇਹਦੇ ਬਾਰੇ ਕਰਾਂਗੇ ਰਾਬਤਾ ਕਾਇਮ ਕਰਾਂਗੇ ਉਹਨਾਂ ਦੇ ਨਾਲ ਬਾਕੀ ਜਿਹੜੀ ਸਟੋਰੀ ਹੈ ਜਿਹੜੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਸ ਪਾਰਟ ਦੇ ਵਿੱਚ ਦਿਖਾਈ ਵੀਡੀਓ ਉਹਦੇ ਬਾਰੇ ਕਿੰਨਾ ਕੁ ਸੱਚ ਹੈ ਜਾਂ ਕੀ ਗੱਲਾਂ ਬਾਤਾਂ ਨੇ ਸਾਰੀਆਂ ਕਿਉਂਕਿ ਫਿਲਹਾਲ ਇਸ ਵੀਡੀਓ ਦਾ ਮਕਸਦ ਤੁਹਾਨੂੰ ਉਹ ਜਗ੍ਹਾ ਉਹ ਥਾਵਾਂ ਦਿਖਾਉਣੀਆਂ ਸੀਗੀਆਂ ਜਿਹੜੀਆਂ ਮਤਲਬ ਕਿ ਉਸ ਸਮੇਂ ਦੇ ਵਿੱਚ ਜਿਉਣਾ ਮੌੜ ਕਿਸ਼ਨਾ ਅਤੇ ਡੋਗਰ ਦੇ ਨਾਲ ਜੁੜੀਆਂ ਹੋਈਆਂ ਸੀਗੀਆਂ ਤਾਂ ਸ਼ਾਇਦ ਇਹ ਉਸ ਸਮੇਂ ਦੇ ਵਿੱਚ ਕੱਚੀ ਪਹੀ ਰਹੀ ਸੀਗੀ ਜੋ ਉੱਥੋਂ ਇਹ ਕਿਉਂਕਿ ਇਹੀ ਏਰੀਏ ਦੇ ਵਿੱਚ ਜ਼ਿਆਦਾ ਜਿਉਣਾ ਮੌੜ ਅਤੇ ਕਿਸ਼ਨਾ ਇਸੇ ਏਰੀਏ ਦੇ ਵਿੱਚ ਜ਼ਿਆਦਾ ਰਹਿ ਕੇ ਗਏ ਨੇ ਉਸ ਸਮੇਂ ਦੇ ਵਿੱਚ ਅਤੇ ਇਹ ਵਾਲੀ ਉਸ ਸਮੇਂ ਦੀ ਕੂਈ ਹੈ ਜੀ ਇਹ ਉਸ ਸਮੇਂ ਦੀ ਕੂਈ ਹੈ ਇੱਥੇ ਮਤਲਬ ਕਿ ਜਦੋਂ ਲੜਨ ਵਾਸਤੇ ਆਪਾਂ ਕਹਿ ਦਈਏ ਸੁਨੇਹਾ ਭੇਜਿਆ ਗਿਆ ਸੀਗਾ ਡੋਗਰ ਨੂੰ ਜਿਉਣੇ ਮੌੜ ਵੱਲੋਂ ਤਾਂ ਜਿਉਣੇ ਮੌੜ ਨੂੰ ਡੋਗਰ ਇੱਥੇ ਮਿਲਣ ਆਇਆ ਸੀਗਾ ਇੱਥੇ ਉਹਨਾਂ ਦੀ ਆਪਸੀ ਦੋਹਾਂ ਦੀ ਲੜਾਈ ਹੋਈ ਸੀ ਕੁਛ ਕੁ ਲੋਕਾਂ ਦਾ ਕਹਿਣਾ ਕਿ ਇੱਥੋਂ ਉਹ ਭੱਜ ਗਿਆ ਸੀਗਾ ਡੋਗਰ ਅਤੇ ਪਿੱਛੇ ਚਲਿਆ ਗਿਆ ਸੀ ਉਸਦੇ ਆਪਣਾ ਜੋ ਚਾਤਰਾ ਸੀਗਾ ਅਤੇ ਚਾਤਰੇ ਨੇ ਉੱਥੇ ਉਹਦੇ ਪਿੰਡ ਗੋਲੀ ਮਾਰੀ ਸੀ ਪਰ ਕਈ ਲੋਕਾਂ ਦਾ ਕਹਿਣਾ ਕਿ ਉਸਦੀ ਇੱਥੇ ਕੂਈ ਦੇ ਉੱਤੇ ਹੀ ਉਹਦੇ ਗਲ ਵੱਢ ਕੇ ਇੱਥੇ ਤਾਂ ਦਿੱਤਾ ਗਿਆ ਸੀਗਾ ਡੋਗਰ ਦਾ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਇਹ ਗੱਲ ਬਾਤ ਕੀ ਹੈ ਤਾਂ ਉਹ ਪੰਜਾਬ ਦੇ ਉੱਘੇ ਕਵਿਸਰ
ਭੀਮ ਸਿੰਘ ਜੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਬਾਕੀ ਅਗਲੇ ਪਾਰਟ ਦੇ ਵਿੱਚ ਤੁਸੀਂ ਸਾਰੀ ਜਿਹੜੀ ਸਟੋਰੀ ਹੈ ਉਹਨਾਂ ਦੀ ਏ ਟੂ ਜੈੱਡ ਸਟੋਰੀ ਜੋ ਵੀ ਮਤਲਬ ਕਿ ਗੱਲਾਂ ਬਾਤਾਂ ਨੇ ਸਾਰੀਆਂ ਆਪਾਂ ਕਵਿਸਰ ਭੀਮ ਜੀ ਨਾਲ ਕਰਾਂਗੇ। ਤਾਂ ਇਹ ਦੋਸਤੋ ਇਹ ਵੀਡੀਓ ਅਸੀਂ ਇੱਥੇ ਖਤਮ ਕਰਨ ਜਾ ਰਹੇ ਹਾਂ ਅਤੇ ਅਗਲੀ ਪਾਰਟ ਦੇ ਵਿੱਚ ਅਗਲੀ ਵੀਡੀਓ ਦੇ ਵਿੱਚ ਆਪਾਂ ਸਾਰੀਆਂ ਬਾਕੀ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਥੈਂਕ ਯੂ ਜੀ, ਧੰਨਵਾਦ।